إلى محمد مالك. اللهم صل على محمد. بس ٹھیک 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 مہربان. التماس دعا برائے حجت خدا. بسم اللہ الرحمن الرحیم. اللہم کن ولیک الحجت حسن عسکری علیہ الصلات والسلام صلواتک علیہ وعلیٰ آبائے فی حاضر حصات فی کل سام من سات لیل والنہار ولی محافظہ قائد مناصر دلی حتا دوسرے نہو ارزکا توعن و تمت شیحا طویل. بسم اللہ الرحمن الرحیم. یا رب حسین بحق حسین علیہ السلام تو وسلم عشق صدر حسین بظہور حجت کا الہی ذکر پاک قبول فرما. حاضرین دے گناہ معاف فرما. بقیت اللہ دے جلدی ظہور فرما. اس قابل بنا امام دی زیارت تو مشرف ہو سکے. چوڑا دی عظمت دا واسطے ساڈے خالی ہتھ تیری بارگاہ چوں خالی نہ لٹن. ساڈیاں دعائیں مستجاب فرما. انجمن دی زندگی دراز فرما. تمام بانیان دے مرحومین دے درجات بلند فرما. بیمار دی بیماری دا واسطہ جہن دی بیماری دا نام ہے غیرت دے بدماشاں دے ہجوم وچ بن برکے ماں ٹر دی ڈٹھی جہن دا شام جگر کھا گئی. جت جت مظلوم دے عاشق وسدن کسے تکلیف وچ مبتلا ان صحت عطا فرما. چڑیاں جھولیاں اولاد واسطے سکدی ہیں مالک اللہ ماتمی پتر عطا فرما. گناہگار ہیں تو کریم محتاج دعا ہیں. ساڈے خالی حد تیری بارگاہ چوں خالی نہ لوٹن. ساڈیاں دعائیں شرف قبولیت عطا فرما. اللہم صلی علی محمد آل محمد وعجل فرما. دعائیں دی قبولیت واسطے مل کے صلوات بلند آواز نال پڑھو چھو. ایسی صلوات پڑھو جی میں چوڑا دی عظمت بلند ہے. بلند صلوات پڑھو. نعرہ تکبیر اللہ اکبر. نعرہ رسالت یا رسول اللہ. نعرہ حیدری یا علی علیہ الصلوۃ والسلام. حسینیت شب الحسینیت زندہ باد. یزیدیت مرد آباد. اہل بیت دشمن تلانت. بے شمار صلوات پر محمد و آل محمد. بسم اللہ الرحمن الرحیم. صلوات الحمدللہ رب العالمین. الصلاۃ والسلام علی اشرف الانبیاء والمرسلین. صلوات وعلى سیدۃ الجلیلۃ المخدومۃ مہروما. الحمدللہ محرومت الحق میرا
خدمت انسان المین خبن کر کے سلوا کوشش کرو بی بی دی عظمت تے سلوات اچھی آواز نال پڑھو وعلى حسن المسموم وعلى حسين کوئی منت نہیں کوئی ترلے والی بات ڈیوٹی اے تے مرشدادی قبول فرمائے مظلوم مقتول ہیں مریم برز کربلا دکھیاں میرے ریک بھائی دکھیاں مسلماناں دیاں لٹیاں الحمدللہ سونی ہے کہ بینند بھرا مسافر سیاں عہدیں راوی کمر دا محمل عہدیں راوی کمر دا محمل تے بھائیو کھڑ گیا کھڑ دا آدھی ایک کون ہے جہڑا وچ تیران دے بیٹھے پاک قرآن کو پڑھ دا یہ سارے انو یہ ننگلہ دی سمجھ نہیں ہیں دی جیڑے بزرگ چہرے بیٹھیں وہ سمجھ سن جو میں کیا پڑھنے ہیں میں کائنات قربان کر رہی ہوں ایک کون ہے جہڑا وچ تیران دے بیٹھے پاک قرآن روندے کیوں ہیں آدھی گھوڑا زین جھکائی کھڑا ہے تیرا رب جانے کیوں نہیں چڑھدا ایندے حال کنوں معلوم تیند ہے پیئے بھیڑ تو ویر نکھڑ دائے کمال ہے سبحان اللہ اندے حال کنوں معلوم تیند ہے پیئے بھیڑ تو ویر جہاں ڈٹھے ہوں ہے کی تھی دیڑا حاضر ہائی ہوں دی ہائے تھے یہ ازاداری ہے مظلوم دی بزرگانی کلم اے انہاں لوگاں دیاں سترین جڑے قبریں سم گئیں یہ بہت گھٹ پڑے ویندن مضمون جڑا میں شروع کی تھے یہ بہت کم پڑے او پڑ دین پنجتن پاک دے نور وچوں اے پنجواں نور ایندا جیڑا وسدے رسدے جگ دے وچ بیٹھے مظلوم سدیں آہا الحمدللہ شلوین قبول ہونی تیری کوکاں جنت البقیع پہنچ شام والی بی بی تیرے اور میرے تے راضی رہ اوکھڑیاں مضمون شروع کر کھڑا میں کدھی نہیں سوچیا جو بندے ڈھیر رو سن بندے داد ڈھیر دے سن نہیں تیرے ذہنہ تک ایک دو سطر پہنچا ہونا چاہ میرے آمن دا مقصد پورا ہو گیا میں بہت مطمئن ذاکرہ خدا ایک بندے وی ہائے کی تھی مجلس دا مقصد پورا ہے اللہ بانی دی محنت قبول فرم اللہ تھوڑا ٹورایا قبول فرم مالک تھوڑی نسلہ آباد رکھے 1641 میل دی تھکی ہوئی سید آدھی تیرے اور میرے تے راضی رہا بندے راضی ہومن نہ ہومن کوئی فرق نہیں ذکر دے وارث راضی رہا اے بڑی محنت بانیان دی
ਤੇ ਮੈਂ ਤੋਲ ਨਾ ਕਰਾਂ, ਬਾਤ ਲੰਬੀ ਹੈ, ਮੈਂ ਅੱਗੇ ਅਸ਼ਰੇ ਦੀ ਮਜਲਿਸ ਜਾ ਪੜ੍ਹਨੀ, ਇਸ ਵਜ੍ਹਾ ਤੋਂ ਮੈਂ ਵਕਤ ਅਵਲ ਖੜਾ ਹੋ ਗਿਆ। ਜੋ ਮੈਂ ਪੜ੍ਹਨਾ ਉਸ ਜ਼ਿਮਨ ਵਿੱਚ ਮੈਂ ਬਾਤ ਕਰ, ਇਹ ਹੀ ਮੇਰਾ ਫਜ਼ਾਇਲ ਹੈ ਔਰ ਇਹ ਹੀ ਮੇਰਾ ਮਸਾਇਲ। ਵਸਦੀ ਹੈ ਕੂਫਾ ਦੀ, ਨਾਮ ਹੈ ਜਿਸ ਦਾ ਕਮਰ, ਜ਼ੌਜਾ ਹੈ ਅਬਦੁੱਲਾ ਕਲਬੀ ਦੀ, ਮੁਰੀਦਨੀ ਹੈ ਇਮਾਮੇ ਅਵਲ ਦੀ, ਇਹ ਧਰਤੀ ਦੇ ਇੱਜ਼ਤ ਵਾਲੇ ਲੋਕਾਂ ਅਤੇ ਵਿਰਦ ਹੈ ਸੀ ਯਾ ਅਲੀ। ਕਮਾਲ ਮਿਹਰਬਾਨ, ਕਮਾਲ ਮਿਹਰਬਾਨ, ਕਿਆ ਵਿਰਦੇ ਲੈਟਿੰਗ ਹੇਰਿਨ, ਸਮਝ ਹੀ ਨਹੀਂ ਪਿਆ ਦੀ। ਬਿਸਮਿਲ੍ਲਾ, ਕਿਆ ਵਿਰਦੇਸ, ਕਿਆ ਵਜ਼ੀਫਾ ਹੈ। ਚਲੋ ਮੈਂ ਅਗਲੀ ਬਾਤ ਚੱਕਰ, ਉੱਠਦੀ ਹੈ ਤਾਂ ਯਾ ਅਲੀ, ਬਹਿੰਦੀ ਹੈ ਤਾਂ ਯਾ ਅਲੀ, ਟੁਰਦੀ ਹੈ ਤਾਂ ਯਾ ਅਲੀ। ਜਿਹੜਾ ਬੰਦਾ ਕੜਾ ਨਹੀਂ ਬੋਲਾ ਕੋਈ ਫਰਕ ਨਹੀਂ, ਜਿਹੜੇ ਬੋਲਦੇ ਪਏ ਉਹੀ ਕਾਫੀ ਹੈ, ਜੇ ਸਮਝਦੀ ਹੈ ਤਾਂ ਪੜ੍ਹਦੀ ਹੈ ਨਾ ਦੇ ਅਲੀ। ਕਮਾਲ ਮਿਹਰ, ਕਮਾਲ ਮਿਹਰ, ਕਮਾਲ ਮਿਹਰਬਾਨ, ਕਮਾਲ ਮਿਹਰ, ਆਬਾਦ ਰਹੋ ਭਾਈ, ਆਬਾਦ ਰਹੋ। ਇਹਦੇ ਮੇਰਾ ਖਿਆਲ ਹੈ ਜਗ੍ਹਾ ਥੋੜ੍ਹੀ ਹੈ, ਪਿੱਛੇ ਢੇਰ ਸਾਰੀ ਜਾਏ, ਥੋੜ੍ਹਾ ਜਿਤਨਾ ਮਜਲਿਸ ਦਾ ਮਾਹੌਲ ਬਣਾਓ, ਮੈਂ ਦੋ ਚਾਰ ਸਤਰਾਂ ਤੁਹਾਡੇ ਗੋਸ਼ ਗੁਜ਼ਾਰ ਕਰਾਂ। ਤਾਲੇ ਬੇਦੁਆ, ਕਿਆ ਵਜ਼ੀਫਾ ਹੈ, ਕਿਆ ਫਿਰਦੇ, ਯਾ ਅਲੀ, ਉੱਠਦੇ ਬਹਿੰਦੇ ਟੁਰਦੇ ਸਮਦੇ ਹਰ ਵਕਤ ਵਜ਼ੀਫਾ, ਯਾ ਅਲੀ। ਔਖੇ ਜੇ ਜ਼ਮਾਨੇ 'ਚ, ਔਖੇ ਜੇ ਦੌਰ ਵਿੱਚ, ਮੁਸ਼ਕਿਲ ਜੇ ਵਕਤ ਵਿੱਚ, ਇਸ ਦਾ ਵਿਰਦ ਹੈ ਯਾ ਅਲੀ। ਐਲਾਨ ਹੋ ਗਿਆ ਤਖ਼ਤ ਬਾਹਣ ਵਾਲੇ ਦਾ, ਬਈ ਕੋਈ ਐਸਾ ਬੰਦਾ ਹੋਵੇ ਮੇਰੀ ਹਕੂਮਤ 'ਚ, ਮੇਰੀ ਸ਼ਾਹੀ 'ਚ, ਜਿਸ ਦਾ ਵਿਰਦ ਹੋਵੇ ਯਾ ਅਲੀ। ਮੈਂ ਦੱਸਾਂ ਜੋ ਇਸ ਨਾਮ ਦੀ ਸਜ਼ਾ ਕਿਆ ਹੈ। ਬਈ ਵੱਖਰੀ ਜਿਹੀ ਬਾਤ ਖੜਾ ਕਰਿਆ ਨਾ, ਜੇ ਤੂੰ ਹਾਜ਼ਰ ਹੋਵੇਂ ਤਾਂ ਮੈਂ ਤੁਹਾਡੇ ਜ਼ਹਿਨ ਤੱਕ ਬਾਤ ਪਹੁੰਚਾ। ਸਨਾਟਾ ਛਾ ਗਿਆ, ਸ਼ਾਹੀ ਐਲਾਨ, ਡਰ ਦੀ ਵਜ੍ਹਾ ਤੋਂ ਸਾਰੇ ਬੰਦੇ ਖਾਮੋਸ਼ ਹੋ ਗਏ, ਸਰਾਂ 'ਤੇ ਪੱਖੀ ਬਹਿਕ। ਇੱਕ ਬੰਦੇ ਤਵੱਕਲ ਕੀਤੀ, ਉਸ ਆਖੇ ਹੈ ਵੀ ਹਕੀਕਤ ਪਤਾ ਵੀ ਹੈ, ਕਿਉਂ ਨਾ ਜੋ ਹੋਵੇ ਮੈਂ ਜਾ ਕੇ ਬਿਆਨ ਕਰਾਂ। ਤਵੱਕਲ ਕਰਕੇ ਦਿਲ ਜੋੜ ਕੇ ਤਖ਼ਤ ਦੇ ਸਾਹਮਣੇ ਆ ਕੇ ਰੁਕੇ ਅਤੇ ਆਖਿਆ, ਬੜਾ ਦਾਅਵਾ ਕੀਤਾ ਹੀ, ਤੇਰੀ ਹਕੂਮਤ ਤਾਂ ਬੜੀ ਲੰਬੀ ਹੈ, ਤੈਂ ਆਖਿਆ ਜੋ ਮੇਰੀ ਹਕੂਮਤ 'ਚ ਬੰਦਾ ਚੈੱਕ ਨਾ ਕਰਾਂ ਮਜਲਿਸ 'ਚ, ਜਿਹੜਾ ਬੈਠਾ ਹੀ ਹੋਵੇ ਦਿੱਲੀ 'ਚ ਅਲੀ ਵਸਦਾ ਹੋਵੇ, ਲੰਗਰ ਹੀ ਅਲੀ ਦਾ ਖਾਂਦਾ ਹੋਵੇ, ਬੰਦਾ ਖਾਮੋਸ਼ ਹੋਵੇ, ਮੈਂ ਕੋ ਮੈਂਬਰ ਦੀ ਅਜ਼ਮਤ ਦੀ ਕਸਮ ਹੈ, ਉਸ ਕਹ ਤੈਂ ਆਖਿਆ ਮੇਰੀ ਹਕੂਮਤ 'ਚ, ਹਕੂਮਤ ਤੇਰੀ ਲੰਬੀ ਹੈ, ਤੇਰੇ ਸ਼ਹਿਰ 'ਚ ਮੌਜੂਦ ਹੈ। ਮੈਂ ਹਾਜ਼ਰ ਬੰਦੇ ਨਾਲ ਗੱਲ ਖੜਾ ਕਰਦਾ, ਗੈਰ ਹਾਜ਼ਰ ਨਾਲ ਮੇਰੀ ਬਾਤ ਹੀ ਨਹੀਂ। ਤੇਰਾ ਇਤਨਾ ਬੋਲਣਾ, ਤੇਰੀ ਇਤਨੀ ਦਾਤ ਮੇਰੇ ਵਾਸਤੇ ਕਾਫੀ ਹੋ ਗਈ, ਮੇਰੇ ਆਉਣ ਦਾ ਮਕਸਦ ਪੂਰਾ ਹੋ ਗਿਆ, ਮਜਲਿਸ ਮੁਕੰਮਲ ਹੋ ਗਈ। ਉਸ ਆਖਿਆ ਕਿਆ, ਉਸ ਆਖਿਆ ਤੇਰੇ ਸ਼ਹਿਰ ਵਿੱਚ, ਜਿਹੜਾ ਹੈਰਾਨ ਬੈਠਾ ਉਹ ਕੋ ਛੁੱਟੀਏ, ਜਿਹੜਾ ਬੋਲ ਸਕਦਾ ਸਰ ਉਠਾਵੇ। ਉਸ ਆਖਿਆ ਸ਼ਹਿਰ, ਸਿਪਾਹੀਆਂ ਦਾ ਸ਼ਹਿਰ ਵੀ ਬੜਾ ਲੰਬਾ। ਉਸ ਆਖਿਆ ਕਿੱਥੇ ਹੈ, ਉਸ ਆਖਿਆ ਤੇਰੇ ਮਹੱਲੇ 'ਚ। ਨਹੀਂ ਇੱਥੇ ਹੀ ਨਹੀਂ, ਇੱਥੇ ਹੀ ਨਹੀਂ, ਗੌਰ ਕਰਾਏ ਮੇਰੀ ਗੁਜ਼ਾਰ। ਉਸ ਆਖਿਆ ਪਹਿਲੇ ਸ਼ਹਿਰ ਫਿਰ ਮਹੱਲਾ। ਉਸ ਆਖਿਆ ਤੇਰੇ ਡਰ ਦੀ ਵਜ੍ਹਾ ਤੂੰ ਚੁੱਪਾ, ਮੈਂ ਮਜ਼ੀਦ ਆਸਾਨ ਕਰਨਾ ਚਾਹੁੰਦਾ, ਜਿਹੜਾ ਮੈਦੋ ਬੈਠਾ ਦੇ ਦੇ ਉਹਦੇ ਜ਼ਿਹਨ ਤੱਕ ਮੈਂ ਸਤਰ ਪਹੁੰਚਾਉਣਾ। ਉਸ ਆਖਿਆ ਜਲਦੀ ਨਸਾ। ਉਸ ਆਖਿਆ ਸ਼ਹਿਰ ਵੀ ਲੰਬੇ, ਮਹੱਲਾ ਵੀ ਬੜਾ ਲੰਬੇ। ਉਸ ਆਖਿਆ ਤੇ ਕਿੱਥੇ, ਉਸ ਆਖਿਆ ਤੇਰੀ ਔਰ ਉਸਦੀ ਦੀਵਾਰ ਮਸ਼ਰਕ ਆਏ।
ਮੈਂ ਸਾਰੇ ਚਿਹਰੇ ਖੜਾ ਪੜਦਾ ਹਾਂ। ਮੇਰੀ ਤਾਂ ਹਰ ਚਿਹਰੇ 'ਤੇ ਨਿਗਾਹ ਹੈ। ਮੈਂ ਪੜ੍ਹਨ ਵਾਸਤੇ ਆਇਆ, ਆਪਣੀ ਡਿਊਟੀ ਵਾਸਤੇ ਆਇਆ, ਮੈਂ ਲੜਨ ਵਾਸਤੇ ਨਹੀਂ ਆਇਆ। ਮੈਂ ਮਜਲਿਸ ਪੜ੍ਹਨ ਨਾ ਜਾਣਦਾ। ਬੰਦੇ ਆਖੇ ਨਾਰਾ ਹੈਦਰੀ ਯਾ ਅਲੀ ਆਖਣ ਤੋਂ ਬੰਦੇ ਢੇਰ ਰਹਿ ਗਏ। ਇਹ ਲੜਾਈ ਵਾਲੀ ਬਾਤ ਨਹੀਂ। ਮੈਂ ਕਬਰ ਹੁਸੈਨ 'ਤੇ ਖੜ ਕੇ ਬਾ ਵਜ਼ੂ ਹੋ ਕੇ ਬਾਤ ਕਰਨਾ ਚਾਹਨਾ। ਹਰ ਬੰਦਾ ਯਾ ਅਲੀ ਨਹੀਂ ਆਖਦਾ, ਉਹਦੀ ਵਜ੍ਹਾ ਇਹ ਹਰ ਬੰਦੇ ਦੇ ਮੁਕੱਦਰ ਹੀ ਚਲੀ ਇਹ ਨਹੀਂ ਕਹਿੰਦੇ ਨਸੀਬ ਹੀ ਜੇ ਉਹ ਯਾ ਅਲੀ ਆਖਦੇ। ਜੇ ਨਹੀਂ ਆਖਾ ਉਹ ਖਤਮ ਹੈ, ਕੁਰਾਨ ਤੋਂ ਰਹਿ ਗਈ ਹੈ। ਮਿਹਰਬਾਨੀ ਮਿਹਰਬਾਨੀ ਬਾਈ, ਸਲਾਮ ਹੈ ਤੁਹਾਡੇ ਸੁਣ ਕਮਾਲ ਮਿਹਰਬਾਨ। ਉਹ ਸਕੇ ਕਿੱਦਾਂ ਹੋ ਸਕੇ ਤੇਰੀ ਔਰ ਉਸ ਦੀ ਦੀਵਾਰ ਮੁਸ਼ਤਰਕ, ਉਹ ਸਕੇ ਅੱਛਾ ਹੋ ਸਕਿਆ ਫਿਰ ਗੌਰ ਕਰੇ ਉਹ ਸਕੇ ਯਾ ਅਲੀ ਬੱਦੀ ਮੈਂ ਹੱਥ ਖੜਾ ਸ਼ਬੀਰ ਦੇ ਸਾਂਗੇ, ਮੈਂ ਤੇਰਾ ਮਹਿਮਾਨ ਹਾਂ। ਮੈਂ ਕੋਈ ਪਹਿਲੀ ਮਜਲਿਸ ਪੜ੍ਹਨ ਨਹੀਂ ਆਇਆ ਖੜਾ, 20 ਸਾਲ ਹੋ ਗਏ ਮਜ਼ਲੂਮ ਦੀ ਸਨਾ ਖਾਨੀ ਕਰਨੇ ਆ। ਉਸ ਆਖੇ ਵਿਰਦ ਕਿਆ ਹੈ, ਉਸ ਆਖੇ ਯਾ ਅਲੀ ਤਖਤ ਬਹਿਣ ਵਾਲਾ ਪੁੱਛਦਾ ਬੈਠੇ ਸਿਪਾਹੀ ਤੋਂ ਕਿਸ ਵਕਤ, ਸਿਪਾਹੀਆਂ ਦੇ ਹਰ ਵਕਤ। ਆਹ ਕਮਾਲ ਹੈ ਤੇਰੇ ਸੁਣਨ ਦੀ, ਹੱਕ ਅਦਾ ਕੀਤੇ ਹੀ ਛਜਰੇ ਆਬਾਦ ਹੋਣੀ। ਬਾਤ ਖਤਮ, ਨੇੜੇ ਲਾਵਾਂ ਸਮੇਟ ਕੇ ਨਾ ਬਾਤ। ਉਸ ਅੱਗੇ ਬੁਲਾਓ ਸਿਪਾਹੀਆਂ ਨੂੰ, ਬੇਜਸ ਜਾਓ ਕਮਰ ਨੂੰ ਬੁਲਾਓ। ਸਿਪਾਹੀ ਟੁਰੇ ਆਏ ਦਰ 'ਤੇ, ਦਸਤਕ ਦਿੱਤੀ, ਬਹਿ ਰਹੇ, ਕਿਉਂ ਬੁਲਾਏ, ਕੈਂ ਬੁਲਾਏ, ਹਾਕਿਮ ਬੁਲਾਏ। ਟੁਰ ਪਈ ਗੌਰ ਕਰੇ, ਖਿਚਾ ਕੇ ਛਜੂਨ ਰਸ਼ ਜ਼ਿਆਦਾ, ਤਖਤ ਦੇ ਸਾਹਮਣੇ ਆ ਕੇ ਕਮਰ ਰੁਕ ਗਈ। ਤਖਤ ਬਾਣ ਵਾਲੇ ਪੁੱਛਿਆ, ਮੈਂ ਸੁਣਿਆ ਤੂੰ ਅਲੀ ਅਲੀ ਕਰਦੀ, ਜ਼ਮੀਨ ਕਾਬੂ ਕਰੇ ਜੋ ਨਹੀਂ ਬੋਲਣਾ, ਜ਼ਿੱਦ ਦਾ ਇਲਾਜ ਨਹੀਂ, ਭਰੇ ਦਰਬਾਰ ਸਰ ਬੁਲੰਦ ਕਰਕੇ ਪਿਆ ਦੀਏ, ਤੈਂ ਠੀਕ ਸੁਣਿਆ, ਮੈਂ ਕੁਰਾਨ ਪੜ੍ਹਦੀ ਆ। ਮਿਹਰਬਾਨੀ ਬਾਈ, ਮੈਂ ਕੁਰਾਨ ਉਸ ਕਹੇ ਤੈਨੂੰ ਨਹੀਂ ਪਤਾ ਮੇਰੀ ਹਕੂਮਤ ਵਿੱਚ ਇਨਾਮ ਦੀ ਸਜ਼ਾ ਕਿਆ ਹੈ। ਉਹ ਆਖੇ ਪਤਾ ਹੈ, ਤੂੰ ਸਕੇ ਵੱਲ ਗੌਰ ਕਰ ਯਾਰ। ਉਸ ਕਹੇ ਤੇ ਜਲੇ ਪਤਾ ਹੀ ਜੋ ਸਜ਼ਾ ਕਿਆ ਹੈ ਤੇ ਫਿਰ, ਉਸ ਕਹੇ ਤੇ ਫਿਰ ਕਿਆ, ਫਿਰ ਕਿਆ। ਮਿਹਰਬਾਨੀ ਬਾਈ ਜ਼ਰਾ ਜਲਦੀ, ਫਿਰ ਕਿਆ। ਉਸ ਆਖੇ ਤੈਨ ਸਜ਼ਾ ਦਾ ਪਤਾ ਕੋਈ ਨਹੀਂ, ਉਸ ਆਖੇ ਮੈਨੂੰ ਪਤਾ ਹੈ, ਉਸ ਆਖੇ ਤੇ ਫਿਰ, ਉਸ ਆਖੇ ਤੈਨ ਪਤਾ ਕੋਈ ਨਹੀਂ, ਈ ਨਾਮ ਦੀ ਵਜ੍ਹਾ ਨਾਲ ਜਿਹੜੀ ਸਜ਼ਾ ਮਿਲਣੀ ਉਹਦੀ ਜਜ਼ਾ ਕਿਆ ਹੈ। ਕਿਆ ਜਜ਼ਾ, ਉਸ ਆਖੇ ਤੇ ਮੈਂ ਕਤਲ ਕਰਾ ਦੇਵਾਂ ਤਾਂ ਵੱਲ, ਉਸ ਆਖੇ ਵੱਲ ਵੱਲ ਦੀ ਬਾਤ ਨਹੀਂ, ਵੱਲ ਕਿਆ ਪਰਵਾਹ ਹੈ। ਉਹ ਆਖੇ ਕਤਲ ਦੀ, ਉਸ ਆਖੇ ਨਹੀਂ, ਉਸ ਆਖੇ ਕਿਉਂ, ਉਸ ਆਖੇ ਅਲੀ ਵਾਲੇ ਮੌਤ ਤੋਂ ਡਰਦੇ ਨਹੀਂ। ਔਰ ਫਿਰ ਮੈਂ ਸੋਚਿਆ ਬਈ ਮੁਰੀਦਣੀ ਪੱਕੀ ਕਤਲ ਕਰਾਵਾਂ, ਫਿਰ ਵੀ ਵਿਰਤ ਤੋਂ ਨਹੀਂ ਰੁਕਦੀ, ਕਿਆ ਕਰ। ਉਸ ਆਖੇ ਸਜ਼ਾ ਦੇ ਸਾਂ, ਉਸ ਆਖੇ ਕੋਈ ਪਰਵਾਹ। ਉਹ ਆਖੇ ਕਤਲ ਕਰਾ ਦੇ ਸਾਂ, ਉਸ ਆਖੇ ਕੋਈ ਪਰਵਾਹ। ਮੇਰੀ ਉਸ ਬੰਦੇ ਨਾਲ ਬਾਤ ਹੈ ਜਿਹੜਾ ਇਹਨਾਂ ਕੋ ਹਾਜ਼ਰ ਵੀ ਸਮਝਦਾ, ਨਾਜ਼ਰ ਵੀ ਸਮਝਦਾ, ਜਿਹਦੇ ਦਿਲ ਵਿੱਚ ਅਲੀ ਵੱਸਦਾ ਹੈ। ਮੈਂ ਕੋ ਮਿੰਬਰ ਦੀ ਅਜ਼ਮਤ ਦੀ ਕਸਮ ਹੈ, ਰਿਵਾਇਤ ਵਿੱਚ ਮਿਲਦਾ ਜੋ ਇਹ ਕਤਲ ਕਰਾਈ ਅਤੇ ਕਾਇਨਾਤ ਦੇ ਅਮੀਰ ਇਮਾਮ ਨੇ ਦੁਬਾਰਾ ਜ਼ਿੰਦਾ ਕਰਾਈ। ਤੇ ਕਦਮਾਂ 'ਚ ਝਣੀ ਜਵਾਨੀ ਉਹ ਵੀ, ਜ਼ਿੰਦਾ ਹੋਈ ਕਦਮਾਂ ਸ਼ਾਵੇ ਕਿਸ
मौला फरमाए ना घबराओ, मैं अली पियादा जो दिल की ख्वाहिश ही दसा, मंग मैं अली पियादा। मैं को मिंबर दी अजमत की कसम है, कदम इशारा किया दी, होर कोई ख्वाहिश नहीं, झोली खाली है। हाय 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 हाय। इमाम अव्वल अमीर अलमोमिनीन अमीर कायनात लंगर आसमान जमीन नबियां दा नासिर अल्लाह दी नवेकली मदद, मुस्करा के पिया दे ते घबरावण दी की जरूरत है, मैं अली पिया दा, अल्लाह तेरी झोली को रंग ले सी। हा हा अल्लाह तेन बेटा अता कर सी। क्या कर सी? बेटा जिसका नाम भी मैं अली तजवीज भी करदा, उसका नाम रखे वहाब। मजलिस खड़ा पड़दा, लतीफा ना खड़प। क्या रखें? वहाब बिन अब्दुल्ला कल्पी। ए ओ वहाब है जड़ा करबला दा शहीद। हुण मेरे लफ्सां दे नाल वक्त गुजरिया, मुद्दत गुजरी, अल्लाह ने इमाम अव्वल दी दुआ दा सदका कमर दी झोली नूं रंग लाया। हाय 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 हाय। मैं तक शराब समझ के बात शुरू की थी, लफ्सां दी कदरदान बैठे हो, खुदा गवाह है मैं इस वजह तो मजमून शुरू कीता है जो कदर हो सी। बेटा ताकत नाम वो रखे जरा मुर्शद अली तजवीज ते वाहब दी परवरिश झोलिच पाबावे, जल दूध पिलावे तो पढ़ती है ना दे अली। हा हा कमाल है, कमाल है। ए विरद ए वजीफ झोली बचपन लड़कपन ते जवानी ये चढ़ पी एस जवानी लह पई है वाहब दी दाहड़ी। पुत्र जवानी चढ़ पवे तो माँ प्यो खुश थींदे, दुख टल गैन खुशियां दी मौसम आग थींदे ना। गलत खड़ा दा, ये जवानी चढ़ पिया दाढ़ी लै खुश थी गई माँ, दाढ़ी लै पई इस खुशियां दी मौसम आके बैठी आई तो सोचियस ये जवान है इंदी शादी करा इंदी खुशी देख। बस ये सोच के वाहब दी शादी दी तारीख रखी। हुण मेरे नाल आवे तो कुछ समझ आ सी जो मैं क्या पढ़ शादी दी तारीख रख के बाबा वत सोचिए जिन्हा दी दुआ दा सदका मिले उन्हां को कांडा तो दे आवा जो मेरे पुत्र दी शादी शरीक हो। तेरी जवानी दी कसम है शादी दी तारीख रख के वतन तो टुर पई मदीने आ गई, भेण भिरावां दे वसण दी रुत आई। केड़ा अमीर आई बंदा जे है नहीं कीती मेरे को इक गल दा जवाब दे कदा ही तवस दी है। बोलो यार माँ दी झोली तो जिक्र सुन लगे हो कड़ाई तो वसद ही है। मैं को मिंबर दी अजमत की कसम है जब वसद हैं तो जग तू सोने तो है कर ते बावे ना कर मैं मजलिस पड़ी खड़ा ते जब उजड़न तो वत कबरा नाल कबरा नहीं रली। कोई किथे कोई किथे गवाही दे नहीं रलियां कबरां नाल कबरां जे उजड़न। बस मैं मकसद बयान करा जेड़े पासे मैं आवना चाहूं
مومنین دی آمد ہے تیرا ذہن نہ بدلے. مصائب دی ایک تار ہوندی ہے ایک رمز ہوندی ہے, اگر تار ٹوٹ ونجے تیری عبادت واسطے کھڑا دا میری ڈیوٹی اچ فرق نہیں. میں کرام بتول دے پتر دے مشن اچ بناوٹ نہیں کی, میں اپنی زاکری دی سفید چادر تے داغ نہیں لگن دتا. میری سطر تے غور کر جو میں کیا کھڑا پڑدا, ایک بندہ بھی ہے کرے میں کامیاب. ایندا نام ہے مجلس حسین. آ میری سطر تے غور آ گئی مدینے وسد ہیں بھیڑ تے بھرا. ادب دی سنا خانے دی سطر تے تڑی ہائے تھی وے شبیر دے قدم چ سر رکھے سی. علی دی طاہر ادھی دے چہرے دی تلاوت کیتی اس. ہائے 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 ضروری ہے میں نیزہ تماچا پڑا تیری ہائے تھی ڈٹھس. حسین امام ہے, حسین جان دے جو کیوں آئی, شبیر جان دے جو کیوں ٹوٹیے کیوں آئی. پوچھیا حسین ہے ٹھڈا صابر کمر کیویں آئی. اے ہاتھ بیٹھے این سطر تے ہائے نہ نکلی وت منگ پن گھنے. بی بی آیا تا رومانا تے ہنج کیوں نہیں پی آندی, اک کیوں نہیں وستی پی. شبیر پوچھے کیویں آئی, قدمہ تے ہاتھ لا کے بیٹھیا دیے جھولی خالی آئی. تیرے بابے دی دعا دا صدقہ اللہ جھولی کو رنگ لے. اللہ بیٹا دیتے نہ میرے مرشد علی تجویز کی تے او پتر میرا جوانی چڑھ پیے ڈاڑی لائے پیس شادی دی تاریخ رکھی ہم. میں پڑھے تے سنے شبیر پوچھے کیڑی تاریخ رکھی ہے. قدمہ تے ہاتھ لا کے دی بیٹھی تاریخ رکھی ہے 61 ہجری 10 محرم کر چاہے بچڑے جی منی. یہ ہے مجلس حسین, اتنا ہی ہوندا ہے حقیقت دا گریہ جتنی تے ہے. کیڑی تاریخ 61 ہجری 10 بہت. میں پڑھ گیا مجلس, خدا گواہ ہے میں پڑھ گیا مجلس. جلے آکھ سنا 61 ہجری تے 10 محرم شبیر دیاں اکھاں وسین تے ولا پوچھیا نے ولا دسانا کیڑی تاریخ اد 61 ہجری 10 محرم شبیر دے وت دس کمرہ دی رواواں نہیں آئی کانڈھا دے ون آئیاں. اگر تاریخ ٹھیک نہیں میں ودھا چھڑے دیاں. جیڑا شیعہ تے بھاویں سنی ہے مصائب دی سترین دے تو وڈی کوئی نہیں. غریب بیٹھا دے نہ ودھا تیرے دی ہووے پئی میرا مقدر. اللہ اللہ جے کو سمجھ آ گئی ہے اوندی ہائے تھی تیرے دی ہووے پئی میرا اپنا مقدر. قدمہ تے ہاتھ لا کے دی ہیں مولا یہ راز نیاز دیاں گلاں. میں تاریخ نسیے تو رو پایو. میں آکھے جو تاریخ ودھینی آتا دیو تیرے دی ہووے پئی میرا اپنا مقدر. میں کو تو سمجھ نہیں پی آندی, وضاحت کرو من کھول کے بیان کرو. شبیر فرمین دے پچھئی میں حسین دسینا 61 ہجری 10 محرم جمعہ دا نہیں بھین بھیراواں دا ساڈا بھائی والا پترے نام جندا علی اکبر. کربلا چوں دی شادی ہو سی تے روندا ہی گالو آ جو تاریخاں مل گئی ہے. واہ ہے کرنا لیا سبحان. اچھا مول جی ہے مولا تے تاریخاں تے مل گئی ہیں, کیا میرے پتر دی شادی شریک نہ ہوس؟ فرمایا ہو سکدا ہے میں حسین نہ سکا, ہو سکتا ہے تیرے پتر دی شادی چ میں نہ اکبر نہ آوے. اک گل میں غریب دی یاد رکھیں, ہائے میرا اللہ سارو کیا لے آؤ. رو رو کے شبیر بیٹھا دے تیرے پتر دی جنج دا رہا میری ترے بھیڑی ہکٹی بے نال کھڑی ہیں. دیتی مرضی ہوں آزادار دی وہ ہے کرے یا نہ کرے. مسائب ہی دے تو بڑا میرے کو حق ہوئے نا جڑا میں پڑھا دے تری ہے تھی وے. شبیر آدھے میری 4 سالان دی دھی کہیں میلے تھی بے تے چڑھ سی کہیں. آہا اچھا مولا جی مولا اجازت. شبیر فرمے وطن میں نہیں پھر زندگی باقی ساری تفصیل بیان کر.
ਮੌਲਾ ਵਤਨ ਮੈਂ ਸ਼ਬੀਰ ਫਰਮੈਂਦੇ ਇਨਸ਼ਾਅੱਲਾ ਖੁਸ਼ੀਆਂ ਨਸੀਬ ਹੋਣੀ ਇਹਨੂੰ ਕਮਰ ਟੁਰੀਏ ਗਰੀਬ ਭੈਣ ਤੋਂ ਡਿੱਠਾ ਹੈ ਸ਼ਬੀਰ ਬੈਠਾ ਤਾਂ ਰੁੱਤੀ ਬਦਲ ਵੈਂਦੀਆਂ ਨੇ ਮੌਸਮ ਇੱਕੋ ਜਿਹੇ ਨਹੀਂ ਰਹਿੰਦੇ ਗਰੀਬ ਜਿਹੜੇ ਹੁੰਦੇ ਨੇ ਉਹ ਅਮੀਰ ਥੀ ਵੈਂਦੇ ਨੇ ਅਮੀਰ ਗਰੀਬ ਥੀ ਵੈਂਦੇ ਨੇ ਮੇਰਾ ਦਿਲ ਪਿਆ ਤਾਂ ਇਹ ਵਤਨ ਪਵੈਂਦੀ ਹੈ ਅਤੇ ਉਹ ਊਂ ਵੇਲੇ ਦਾ ਲਹਿਜਾ ਬਦਲਾ ਕੇ ਮੈਂ ਕਮਰ ਨਾਲ ਕੋਈ ਗੱਲ ਕਰਾਂ ਤੇਰਾ ਪੱਥਰ ਦਾ ਕਲੇਜਾ ਨਹੀਂ ਭੇਣ ਆਦੀ ਕਰੋ ਸ਼ਬੀਰਾ ਦੇ ਦਰਵਾਜ਼ੇ ਬੰਦ ਕਰੋ ਦਰ ਬੰਦ ਹੋ ਗਏ ਇਹਨੂੰ ਕਮਰ ਟੁਰੀ ਗਰੀਬ ਨੇ ਲਹਿਜਾ ਬਦਲਾ ਆਖੇ ਸਲੋਗਾਓ ਮੈਂ ਗਰੀਬ ਹਾਂ ਕਮਰ ਮਿੱਟੀ ਤੇ ਬਹਿ ਗਿਆ ਦੀ ਮੌਲਾ ਇਹ ਲਹਿਜਾ ਸੈਯਦ ਆਦੇ ਇਹ ਲਹਿਜਾ ਯਾਦ ਰੱਖੇ ਇਹ ਲਹਿਜਾ ਭੁੱਲੇ ਨਹੀਂ ਅਮੀਰ ਗਰੀਬ ਥੀ ਵੈਂਦੇ ਰਾ ਸੁਭਾਨ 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 ਤੇਰੇ ਬਚੜੇ ਜੀ ਫਰਮੈ ਲਹਿਜਾ ਯਾਦ ਰੱਖੇ ਇਹ ਲਹਿਜਾ ਭੁੱਲੇ ਨਹੀਂ ਅਮੀਰ ਗਰੀਬ ਥੀ ਵੈਂਦੇ ਬਸ ਟੁਰ ਗਈ ਵਤਨ ਤਿਆਰੀਆਂ ਸ਼ੁਰੂ ਤੇ ਛੁੱਟ ਗਿਆ ਗਰੀਬ ਤੂੰ ਮਦੀਨਾ 28 ਰਜਬ 60 ਹਿਜਰੀ ਅੱਧ ਰਾਤ ਦਾ ਵੇਲਾ ਰਿਆਇਆ ਸੁੱਤੇ ਰਹੇ ਸਰਦਾਰ ਟੁਰਦੇ ਰਹੇ ਕੈ ਨਹੀਂ ਆਖਿਆ ਜੋ ਤੇਰੇ ਨਾਲ ਭੇਣੀ ਹਨ ਇਹ ਵੇਲਾ ਤੇਰੇ ਟੁਰਨ ਦਾ ਨਹੀਂ ਕੈ ਆਖੇ ਬੋਲੋ ਉਹ ਜਵਾਨੀ ਉਹ ਵੀ ਮੈਡੋ ਦੇਖ ਕਹੇ ਆਖੇ ਨਹੀਂ ਟੁਰਦੇ ਰਹੇ ਸਰਦਾਰ ਸੁੱਤੇ ਰਹੇ ਰਿਆਇਆ ਅੱਧੀ ਰਾਤ ਵੇਲੇ ਭੇਣੀ ਦੇ ਮਹਮਲ ਟੁਰ ਮਰ ਜਾਵਾਂ ਹਾਂ ਮੈਂ ਜੁੰਮਲੇ ਨਾ ਪਾਉਣਾ ਹਾਂ ਬੀਬੀ ਆਇਓ ਮੇਰਾ ਅੱਲਾ ਦੋ ਮੁਹਰਮ ਕਰਬਲਾ ਛੇਵੀਂ ਦੀ ਦੀਗਰ ਪਾਣੀ ਬੰਦ 7-8-9 ਦਾ ਦੀ ਲਹਿ ਪਈ ਜ਼ੁਲਮ ਭਰੀ ਰਾਤ ਉਹ ਰਾਤ ਲੱਥੀ ਹੈ ਜੇ ਕੋਇਲੀ ਦੀ ਧੀ ਮਿੰਨਤ ਕਰਕੇ ਆਦੀ ਰਹੀ ਹੈ ਧੰਮੇ ਨਹੀਂ ਕਮਾਲ ਹੈ ਕਮਾਲ ਹੈ ਕਮਾਲ ਹੈ ਤੈਂ ਧੰਮ ਪਵਣਾ ਮੇਰੇ ਬਾਗ ਤੇ ਲੁੱਟ ਪਏ ਮੈਂ ਪੜ੍ਹਿਆ ਤੁਸੀਂ ਸੁਣੇ ਤੋੜ ਤੱਕ ਮੈਂ ਹਰ ਮਾਤਮੀ ਦਾ ਚਿਹਰਾ ਦਿੱਤਾ ਦਰਜਾਤ ਬੁਲੰਦੋ ਮੈਨੂੰ ਸੁਲਤਾਨੁ ਜ਼ਾਕਰੀਨ ਬਾਬਾ ਸੈਯਦ ਸਾਬਿਰ ਹੁਸੈਨ ਬੇਹਲਾਲ ਕਬਰ ਚਾਂਦਨੀ ਹੋਵੇ ਮੈਂ ਗਾਸਬ ਜ਼ਾਕਰ ਨਹੀਂ ਜਿਹਦੀ 70 ਹੋਵੇ ਉਹਦਾ ਨਾਂ ਚਾਵਾਂ ਉਹਦੀ ਕਬਰ ਠੰਡੀ ਥੀ ਵੇ ਉਹਦੇ ਰੂਹ ਕੋ ਸਵਾਬ ਮਿਲੇ ਉਪੜਦੇ ਹਨ ਮਿੰਨਤ ਕੀਤੀ ਅਲੀ ਦੀ ਧੀ ਰਾਤ ਵਧੀ ਭਾਵੇਂ ਮੇਰਾਜ ਦੀ ਰਾਤ ਦੇ ਬਰਾਬਰ ਵਧੀ ਆਖਿਰੀ ਧਮਣਾ ਹੈ ਹਾਏ ਅਮੀਰ ਆਈ ਜਾਏ ਹਾਏ ਨਹੀਂ ਕੀਤੀ ਓਏ ਮੈਂ ਫੜਿਆ ਅਲੀ ਦੀਆਂ ਧੀਆਂ ਏ ਧੰਮੀ ਧੰਮਦੀ ਡਿੱਠੀ ਏ ਆਖੇਰੀ ਧੰਮ ਪਈ ਚੜ ਪਿਆ ਦਾਹ ਮੁਹਰਮ ਦਾ ਨੀ ਹਸ਼ਮੀ ਜਵਾਨਾਂ ਚੋਂ ਪਹਿਲਾ ਸ਼ਹੀਦ ਏ ਸ਼ਬੀਰ ਦਾ ਸੋਹਣਾ ਪੁੱਤਰ ਅਲੀ ਅਕਬਰ ਬਰਛੀ ਖਾ ਗਈ ਬੀਬੀਆਂ ਪੱਥਰਾਂ ਦਾ ਮਾਤਮ ਕੀਤਾ ਨੇੜੇ ਲਾ ਆਇਆ ਮੈਂ ਸਾਹਿਬ ਬਰਛੀ ਖਾ ਗਈ ਬੀਬੀਆਂ ਪੱਥਰਾਂ ਦਾ ਮਾਤਮ ਹਸਨ ਦਾ ਯਤੀਮ ਜੀਂਦਾ ਹਾਈ ਘੋੜੇ ਸ਼ਬੀਰ ਗੰਢੜੀ ਖੇਮੇ ਗਿਨ ਅੱਲਾਹ ਜਾਂਦੀ ਹੈ ਨਹੀਂ ਥਈ ਆਓ ਬਿਸਮਿਲਾ ਮੈਂ ਇੰਤਜ਼ਾਰ ਹੀ ਚਾਂ ਆਓ ਮੌਲਾ ਅਰਸ਼ਾਂ ਦੇ ਬਖਤ ਲਾਵੀ ਨਜ਼ਰ ਬਦ ਤੋਂ ਮਹਿਫੂਜ਼ ਰਾਵੇਂ ਮੈਂ ਇਹ ਗੱਲਾਂ ਕਦਾ ਨਹੀਂ ਸੋਚੀਆਂ ਜੋ ਸ਼ਬੀਰ ਦੇ ਮੱਦਾਹ ਦੇ ਆਵਣ ਨਾਲ ਮਸਾਹਿਬ ਵੈਂਦੇ ਮੈਂ ਗੱਲ ਹੀ ਚਾਂ ਤੇ ਉਹ ਆ ਗਏ ਮੈਂ ਨਸਰ ਹੀ ਕਰਿਆ ਦਾ ਖੜਾ ਵਾਂ ਤਾਂ ਮੈਂ ਹੁਸੈਨ ਦੇ ਜ਼ਾਕਿਰ ਕੋ ਮਿੱਟੀ 'ਤੇ ਕਦਾ ਨਹੀਂ ਬਾਂਡਿਤ ਕਿਉਂਕਿ ਮੈਡੇ 'ਤੇ ਮੁੱਕਣੀ ਨਹੀਂ ਬੰਦੇ ਚੱਕਰ 'ਚ ਪੈ ਗਏ ਵੀ ਮੈਡੇ 'ਤੇ ਮੁੱਕੇ ਮੈਂ ਨਾ ਹੋ ਸਹੀ ਜ਼ਿਕਰੋ ਸੀ ਤੂੰ ਨਾ ਹੋ ਸਹੀ ਹੋ ਸੀ ਭੈਣ ਤੇ ਭਰਾ ਦੀ ਮਿਹਨਤ ਹੀ ਇਤਨੀ ਹੈ ਅੱਲਾਹ ਦਾ ਵਾਅਦਾ ਹੈ ਹੁਸੈਨ ਕੋਈ ਨਾ ਹੋ ਸੀ ਮੈਂ ਅੱਲਾਹ ਤੇ ਰਜ਼ਾ ਕਰੋ ਸਾਂ ਮੇਰੇ ਮਲਾਇਕ ਸੁਣਨ ਵਾਲੇ ਹੋ
ਹਲਾਲ ਦੀ ਕਮਾ ਕੇ ਖਾ, ਹਲਾਲ ਦੀ ਕਮਾ ਕੇ ਖਾ। ਇਹ ਵਸੀਲਾ ਨੇ ਸਾਡਾ, ਇਹ ਵਸੀਲ ਬੰਦੇ ਵਸੀਲੇ ਕੋ, ਸੁਲਤਾਨੀ ਸਾਹਿਬ ਵਸੀਲੇ ਕੋ ਲੱਗ ਗਏ। ਮੈਂ ਕਬਰ 'ਤੇ ਖੜ ਕੇ ਦੱਖਣਾ ਹਕਾਇਕ ਖੜਾ ਦਾਂ ਪੂਰੇ ਮੁਲਕ 'ਚ ਆ ਕੇ, ਕੋਈ ਬਨਾਵਟ ਨਾ ਕਰੇ। ਜਿਹੜਾ ਸਾਡੇ ਬਖਸ਼ਿਸ਼ ਦਾ ਜ਼ਰੀਆ ਨਾ, ਬੰਦੇ ਵਸੀਲੇ ਕੋ ਲੱਗ। ਕਿਆ ਬਖਸ਼ਿਸ਼ ਹੈ ਤੇਰੀ, ਬੋਲੋ। ਬਾਣੀ ਦਾ ਕੰਮ ਹੈ ਹੀ ਮੈਨੂੰ ਬੁਲਾਵਣਾ, ਮੇਰਾ ਕੰਮ ਹੀ ਆਵਣਾ। ਇਹ ਤੇਰੀ ਡਿਊਟੀ ਹੈ, ਇਹ ਮੇਰੀ ਡਿਊਟੀ ਹੈ। ਅਤੇ ਜਿਹੜੇ ਮੋਹਰ ਲਾਉਣੀ ਹੈ ਨਾ, ਉਹ ਸ਼ਾਮ ਵਾਲੀ ਲਾਵਾਂ। ਉਹ ਜਿਹੜੀ ਪਰਦੇ 'ਚ ਚਾਰ ਬੰਦਾਂ ਦੀ ਤਹਾਇ ਥੀ ਗਈ ਹੈ, ਇਸ ਤੋਂ ਵੱਡੀ ਮਜਲਿਸ ਕਿਹੜੀ? ਇਹ ਹਕੀਕਤ ਦਾ ਗਿਰੀਆ ਇਹੋ ਹੈ। ਇਹ ਰੋਸੀ, ਇਹ ਅੱਖ ਵਸੀ, ਆ ਮੈਂ ਤਾਂ ਕੁੜ ਸਾਵਾਂ। ਜਲੇ ਇਹ ਰੋਸੀ ਅਤੇ ਅੱਖ ਵਸੀ, ਉਹ ਅੱਖ ਥੱਲੇ ਮੁਹੰਮਦ ਦੀ ਧੀ ਦਾ ਰੁਮਾਲ ਪਈ ਆਹਾਂ ਜੀ, ਜਿਹੜੀ ਸ਼ਬੀਰ ਦੇ ਜ਼ਖਮਾਂ ਦਾ ਇਲਾਜ ਬਣਦੀ। ਆ ਮੇਰੀ ਸਤਰ ਖਤਮ, ਮੇਰੀ ਗੰਢੜੀ ਖੇਮੇ ਗੇ। ਅੱਬਾਸ ਦੇ ਬਾਜ਼ੂ ਕਲਮ ਹੋ ਗਏ, ਤੋੜ ਤੱਕ ਮੇਰੇ ਦੱਖਣਾ ਨਾ ਕਰ ਸਕੇ ਹੈ, ਸਰ ਜਿੱਕਾ ਕਰਕੇ ਗੁਨਾਹ ਦੀ ਮਾਫ਼ੀ ਮੰਗੀ ਨੇ। ਇਹਨੂੰ ਬਾਜ਼ੂ ਕਲਮ ਥੈਨ, ਇਹਨੂੰ ਚੋਟ ਪਰਦਾਦਾਰ ਦਾ ਇੱਕੋ ਵਹਿਣ ਹੈ। ਵਾਹ ਹਿਜਾ ਵਾਹ, ਹਾਏ ਉਹ ਸਾਡਾ ਪਰਦਾ ਹੋ ਗਈ। ਮੈਂ ਅਕਬਰ ਕੋ ਬਰਛੀ, ਕਾਸਮ ਦੀ ਲਾਸ਼ 'ਤੇ ਘੋੜੇ, ਅੱਬਾਸ 'ਤੇ ਬਾਜ਼ੂ ਕਲਮ, ਕੋਈ ਨਿਸਰੀਹਾ, ਕਰਬਲਾ ਦਾ ਤੱਤਾ ਟਿੱਬਾ, ਪੁੱਤਰਾਂ ਦੀ ਮੌਤ ਦਾ ਮੁੱਕਾ, ਲਹਿ ਬੈਠੇ ਸ਼ਬੀਰ, ਲਹਿ ਬੈਠੇ ਨੌ ਲੱਖਾਂ ਦਾ ਵਧਾਈ ਮਾਰੋ। ਇਹ ਸਤਰਾਂ ਮੇਰੀਆਂ ਨਹੀਂ, ਦਰਜਾਤ ਬੁਲੰਦੋ ਮੈਂ ਹਾਫਿਜ਼ ਮੁਹੰਮਦ ਅਲੀ ਖਾਂ ਬਲੋਚ। ਸ਼ਾਲਾ ਕਬਰ ਚਾਂਦਨੀ ਹੋਵੇ, ਪੜ੍ਹ ਪੜ੍ਹ ਕੇ ਲੋਕ ਕਬਰਾਂ ਸਮ ਗਏ। ਇਹ ਸਤਰ ਹੀ ਉਨ੍ਹਾਂ ਪੜ੍ਹੀਏ। ਉਹਨਾਂ ਫਰਮਾਇਆ, ਏਡਾ ਗਰੀਬ ਹਾਈ ਕਰਬਲਾ ਦਾ ਗਰੀਬ ਹੁਸੈਨ, ਜੇਕੋ ਨੌ ਲੱਖਾਂ ਦਾ ਮਾਰੋ, ਇੱਕ ਭੈਣ ਆਦੀ ਹੈ ਇਹਨਾਂ ਮਾਰੋ। ਉਹ ਮਾਤਮੀ ਦੀ ਆਪਣੀ ਮਰਜ਼ੀ ਹੈ, ਉਹ ਸੀਨਾ ਪਿਆਰਾ ਕਰੇ ਜਾਂ ਹੱਥ ਸੀਨੇ ਤੇ। ਨੌ ਲੱਖਾਂ ਮਾਰੋ, ਇੱਕ ਭੈਣ ਆਦੀ ਇਹ ਸਤਰ ਬਈ ਹਮੇ ਮੌਲਾ ਜ਼ਿੰਦਗੀ ਕਰੀ। ਮੈਂ ਪੜ੍ਹੀ ਆਪਣੇ ਇਲਾਕੇ 'ਚ ਨੌਰੰਗਾਲੀ, ਮੈਂ ਹਾਫਿਜ਼ ਸਾਹਿਬ ਦਾ ਨਾਮ ਚਾਹੇ ਮੈਂ ਕਿਹਾ ਉਫ ਉਹ ਪੜ੍ਹਦੇ ਹੈ। ਨੌ ਲੱਖਾਂ ਦਾ ਮਾਰੋ, ਇੱਕ ਭੈਣ ਆਦੀ ਹੈ। ਮੇਰਾ ਵਿਰਾ ਹੈ ਹਾਜੀ ਸੈਯਦ ਨਜਮੁਲ ਹਸਨ ਸ਼ਾਹ, ਖੁਦਾ ਗਵਾਹ ਹੈ। ਇਵੇਂ ਉੱਠਾਈਏ ਮਾਤਮ ਕੀਤਾ ਸੀ, ਮੈਂ ਰੋਡੀ ਟੇਵਾਂ ਕਿ ਨੁਸਰਤ ਅੱਬਾਸ ਸੱਤਰ ਹਾਫਿਜ਼ ਸਾਹਿਬ ਬੜੀ ਪੜ੍ਹੀਏ, ਤੁਸੀਂ ਪੜ੍ਹ ਛੋੜੀਏ ਜੋ ਨੌ ਲੱਖਾਂ ਦਾ ਮਾਰੋ, ਇੱਕ ਭੈਣ ਆਦੀ ਨਾ ਮਾਰੋ। ਉਹ ਆਖੇ ਜਿੱਥਾਂ ਨੌ ਲੱਖਾਂ ਦਾ ਮਾਰੋ, ਉੱਥਾਂ ਇੱਕ ਦੀ ਗਾਲ ਕੌਣ ਸੁਣਦਾ? ਨੌ ਲੱਖ ਮਰੇਂਦੇ ਕੱਲ ਲੈ ਬੈਠੇ ਜ਼ਖਮ, ਪੁੱਤਰਾਂ ਦੀ ਮੌਤ ਦਾ ਮੁੱਕਾ ਹੁਸੈਨ, ਲੈ ਬੈਠੇ ਆਖੇ ਸਲੋਗਾਂ। ਮੈਂ ਗਰੀਬ ਸ਼ਬੀਰ ਆਖੇ, ਮੈਂ ਗਰੀਬ ਹਾਂ। ਜਿਹੜਾ ਮੇਰੀ ਜ਼ਾਕਰੀ ਦੀ ਸਤਰਾਂ ਦੇ ਨਾਲ ਨਾਲ ਆਈ, ਉਹ ਕੋ ਮੇਰੇ ਮਜ਼ਮੂਨ ਦੀ ਸਮਝ ਆਈ ਉਹ ਸੀ। ਜਿਹੜਾ ਗੈਰ ਹਾਜ਼ਰ ਹੈ ਉਹ ਕੋ ਕਿਆ ਪਤਾ? ਸ਼ਬੀਰ ਆਖੇ ਮੈਂ ਗਰੀਬ ਹਾਂ, ਇਹਨੂੰ ਕਮਰ ਪੁੱਤਰ ਕੋ ਸੇਰੇ ਪਾ ਕੇ ਵਾਦੀਏ ਕਰਬਲਾ ਤੋਂ ਗੁਜ਼ਰ। ਉਸ ਵੇਲੇ ਆਖੇ ਮੇਰਾ ਅਕਬਰ ਲਹਿ ਗਏ, ਮੇਰਾ ਗਾਜ਼ੀ ਲੈ ਗਈਆਂ ਏ ਪਰਦੇਸ ਵਿੱਚ, ਮੇਰੀਆਂ ਬਹਿਣੀ ਰੁੱਲ ਗਈਆਂ, ਮੈਨੂੰ ਮਿੰਬਰ ਦੀ ਕਸਮ ਏ ਕਮਰ ਮਾਮਲ ਤੇ ਮਾਤਮ ਕੀਤਾ ਏ, ਪੁੱਤਰ ਸੇਰੇ ਪਾਇਓ ਆਣ ਵਹਾਬੋ ਤੇ ਆ ਜਾਣੇ ਆਏ। ਆਦੇ ਅੰਮਾ ਜਿਨ੍ਹਾਂ ਬੱਚੜਾਂ ਦੀਆਂ ਖੁਸ਼ੀਆਂ ਹੋਵੇ, ਮਾਵਾਂ ਬਦ ਸਵਣੀ ਨਹੀਂ ਕਰਦੀਆਂ, ਰੋ ਰੋ ਕੇ ਆਜੇ ਤੇਰੀਆਂ ਲੱਖ ਖੁਸ਼ੀਆਂ ਬਰਬਾਦ ਕਰਾਂ, ਮੰਗ ਦੁਆ ਸ਼ਾਲ ਮੈਂ ਭੁਲਦੀਓ, ਜਿਹੜਾ ਲਹਿਜਾ ਮੈਂ ਫਿਸਣਦੀਆਂ, ਦੁਆ ਮੰਗ ਸ਼ਾਲ ਇਹ ਉਹ ਲਹਿਜਾ ਨਾ ਹੋਵੇ। ਮਰਦੀ ਏ ਉਹ ਬੰਦੇ ਦੀ ਬਾਈ, ਅਮੀਰ ਬਣ ਕੇ ਸੁਣੇ ਜਾਂ ਗਰੀਬ ਬਣ ਕੇ।
ਵਤ ਹੱਕਾ ਲਾਈਏ ਕੋਈ ਜੇ ਜਿਹੜਾ ਮੇਰੀਆਂ ਬਹਿਣੀ ਦੇ ਪੁਰਖੇ ਬਚਾਵੇ ਭਾਈ ਜਾਨ ਜਲੇ ਪੁਰਖਾਂ ਦਾ ਨਾਮ ਆਏ ਖੜੇ ਮਹਿਮਲ ਤੋਂ ਕਮਰ ਲੱਥੀ ਏ ਤੇਰੀ ਜਵਾਨੀ ਦੀ ਕਸਮ ਏ ਬਾਪ ਘੋੜੇ ਤੋਂ ਲੱਥਾ ਏ ਸੇਰੇ ਪਾਇਆ ਏ ਮਾਂ ਮਾਤਮ ਕਰੇਂਦੀ ਏ ਪੁੱਤਰ ਉੱਤੇ ਝਣ ਲਿਆ ਦੇ ਅੰਮਾ ਰੋਂਦੀ ਕਿਉਂ ਏ ਮੈਨੂੰ ਵਜ੍ਹਾ ਦੱਸਾ ਤੇਰਾ ਪੱਥਰ ਦਾ ਕਲੇਜਾ ਨਹੀਂ ਮਾਤਮ ਕਰਕੇ ਆ ਦੇ ਮੈਂ ਜੈ ਵੇਲੇ ਦੀ ਆਈਆਂ ਬਚੜਾ ਤੇਈ ਬਨ ਬਰਬਾਦ ਵਿਚਾਲੇ ਮੈਂ ਖੁਦ ਲਈ ਆਪਣਾ ਮਜਬੂਰ ਕਰੇ ਦੇ ਚਾ ਖੋਲਾ ਸਰ ਦੇ ਰੋ ਕੇ ਆ ਦੇ ਵਨ ਪੱਤਾ ਤਾਂ ਕਰ ਪਿਆ ਕੌਣ ਮਰੀਂਦਾ ਹੈ ਅੱਲਾ ਜੈ ਨਹੀਂ ਨਿੱਠਾ ਉਹ ਕੁਛ ਉੱਚੀਏ ਮੈਂ ਮਿੰਨਤ ਤਰਲੇ ਵਾਲੀ ਜ਼ਾਕਰੀ ਕਦਾ ਨਹੀਂ ਕੀਤੀ ਮੈਂ ਆਪਣੀ ਡਿਊਟੀ ਕੋ ਡਿਊਟੀ ਸਮਝਦਾ ਜਿਹੜਾ ਹਾਜ਼ਰ ਹੈ ਉਹਦੀ ਹਾਇਤ ਹੀ ਗਈ ਜਿਹੜਾ ਗੈਰ ਹਾਜ਼ਰ ਆਈ ਉਹਦਾ ਮੁਕੱਦਰ ਸੁੱਤ ਹੋਇਆ ਅੱਲਾ ਗਵਾਏ ਅਦੇ ਅੰਮਾ ਵੇ ਨਾ ਮੈਂ ਪਤਾ ਕਰੇ ਨਾ ਮਾਰਨ ਵਾਲੇ ਕੌਣ ਮਰੀਜਣ ਵਾਲਾ ਕੌਣ ਮਾਂ ਦੇ ਇਕੱਲਾ ਨਹੀਂ ਮੈਂ ਤੇਰੇ ਨਾਲ ਜੁਲਦੀਆਂ ਮਾਂ ਤੇ ਪੁੱਤਰ ਤੁਰ ਪਾਏ ਅੱਲਾ ਗਵਾਏ ਤੁਰਦੇ ਆਉਂਦੇ ਨਹੀਂ ਸਿਪਾਹੀ ਰਸਤੇ ਤੇ ਮਿਲੇ ਕਮਰ ਮਿੱਟੀ ਤੇ ਬਹਿ ਗਈ ਹੈ ਹੱਥ ਬਣ ਕੇ ਅਦੇ ਸਿਪਾਹੀ ਮਿਲਾ ਤਲਾ ਕਿੱਥੋਂ ਪਿਆ ਲੈ ਇਹ ਦੱਸਾ ਇਹ ਮਾਰਨ ਵਾਲੇ ਕੌਣ ਮਰੀਜਣ ਵਾਲਾ ਕੌਣ ਸਿਪਾਹੀਆ ਦੇ ਗੱਲ ਪਿੱਛੇ ਦੱਸੇ ਸਾਂ ਪਹਿਲੇ ਇਹ ਦੱਸਾ ਜੇ ਕੋ ਸਿਹਰੇ ਪਾਏ ਨੀ ਇਹ ਕਿਆ ਲੱਗਦਾ ਹੀ ਆਦੀ ਮੇਰਾ ਪੁੱਤਰੇ ਆਦੇ ਮਿੰਨਤ ਲਾਵਤਨ ਵੱਲ ਆਦੇ ਵਜ੍ਹਾ ਦੱਸਾ ਦੇ ਮੈਦਾਨ ਸਿਰ ਵਾਲਿਆਂ ਦਾ ਦੁਸ਼ਮਣ ਆਦੇ ਬਲਰੇ ਮਾਰੇ ਗਏ ਜਾਨੀ ਰੋਂਦੇ ਮੈਂ ਮੁਸਲਮਾਨ ਨਹੀਂ ਮੈਂ ਗੈਰ ਮੁਸਲਿਮ ਆ ਮੈਂ ਇੱਥੇ ਅੱਜ ਦਾ ਨਹੀਂ ਆਇਆ ਮੈਂ ਇੱਥੇ ਕੱਲ ਦਾ ਆਇਆ ਉਹ ਸਾਹਮਣੇ ਖੇਮੇ ਦੇ ਜਿਹੜੀਆਂ ਕਾਲੀਆਂ ਕਨਾਤਾਂ ਲੱਗੀਆਂ ਹੋਈਆਂ ਕਹਿੰਦਾ ਪੱਥਰ ਦਾ ਕਲੇਜਾ ਨਹੀਂ ਹੈ ਸਿਪਾਹੀਆ ਦੇ ਰਾਤ ਮੈਂ ਖੇਮਾ ਚੋ ਇੱਕ ਬਰਲੇ ਦੀ ਜਾਨ ਚੜਦੀ ਡਿੱਠੀ ਹੈ ਅੱਜਾ ਸਵਾ ਪਾਰ ਦੇ ਦੀ ਨਹੀਂ ਆਇਆ ਮੈਂ ਬਨਰਾ ਕੋਹੀ ਦਾ ਦਿੱਤਾ ਹੈ ਆਦੇ ਬਨਰੇ ਮਾਰੇ ਹਾਇਓ ਮੇਰਾ ਅੱਲਾ ਜੀਂਦਾ ਰਾਵੇ ਜ਼ਿੰਦਗੀ ਹੋਈ ਖਤਮ ਮੇਰੀ ਨੌਕਰੀ ਮਾਂ ਦੇ ਮੇਰਾ ਹਾਲ ਆਉਂਦਾ ਵੇਂਦੇ ਵਨ ਪੱਤਾ ਘਰ ਮਾਰਨ ਵਾਲੇ ਕੌਣ ਮਰੀ ਜਾਣ ਵਾਲਾ ਕੌਣ ਅੱਧਾ ਅੰਮਾ ਮੈਂ ਵਹਿੰਦਾ ਜ਼ਰੂਰ ਹਾਂ ਮੇਰੇ ਦੇਖੇ ਮੈਂ ਕੋ ਮੇਰੇ ਪੀਰ ਦੀਆਂ ਨਿਸ਼ਾਨੀਆਂ ਦੱਸਾ ਦੇ ਸਾਡਾ ਪੀਰ ਜਵਾਨ ਹੋ ਸੀ ਦਾੜੀ ਸਿਆ ਹੋ ਸੀ ਕਮਰ ਸਿੱਧੀ ਹੋ ਸੀ ਉਹਦਾ ਗਾਜ਼ੀ ਜੀਆਂ ਬਿਰਾਏ ਉਹਦਾ ਅਕਬਰ ਜੀਆਂ ਪੁੱਤਰੇ ਉਹਦਾ ਕਾਸਿਮ ਜੀਆਂ ਬਦਰੀ ਦੇ ਮਾਂ ਰੁਕ ਗਈ ਤੇ ਵਾਪ ਤੁਰ ਪੀ ਹੈ ਟਿੱਬੇ ਕਰ ਬਲਾ ਤੇ ਹੈ ਕਿਆ ਦਿੱਠਾ ਇੱਕ ਜ਼ਖਮੀ ਜਿਹੜਾ ਕਬਜ਼ੇ ਤਲਵਾਰ ਤੇ ਮੱਥਾ ਲਈ ਬੈਠਾ ਹੈ ਸੁਭੋ ਹੁਣ ਕਦੋ ਸੁਣਨ ਦੀ ਤਸਬੀਹ ਜਾ ਰਹੀ ਹੈ ਕਰੀਬ ਆ ਕੇ ਆਦੇ ਮੌਲਾ ਨੌਕਰ ਦਾ ਸਲਾਮ ਹੋਈ ਅਸਲਾਮ ਅਲੈਕਿਆ ਯੂ ਹਲ ਮਜ਼ਲੂਮ ਉਹ ਦੁਨੀਆ ਦੇ ਜ਼ੁਲਮ ਦਾ ਨਿਸ਼ਾਨਾ ਮੇਰਾ ਸਲਾਮ ਹੋਈ ਸੈਯਦਾ ਦੇ ਅਲੈਕਾ ਸਲਾਮ ਵਾਹਵੇ ਸਿਹਰੇ ਪਾਏ ਨੀ ਰੋਣ ਵਾਲਾ ਕਦਮਾਂ ਤੇ ਜਣੇ ਯਾਦ ਮੇਰੇ ਨਾਂ ਤੋਂ ਵਾਕਿਫ ਹੈ ਗਾਜ਼ੀ ਕਿਨ ਗਈ ਆਈ ਅਖਬਾਰ ਕਿਨ ਗਈ ਆਈ ਗਰੀਬਾਂ ਦੇ ਨਰਵਾਜ ਫਜੇਰ ਮੈਂ ਵਹਾ ਬਚਵਾਨੀ ਅਹਿਮ ਯਾਕ ਲੱਖ ਤੋਂ ਸਹੀ ਵੀ ਆ ਗਈ ਮੈਂ ਕੋ ਮੌਤ ਅਖਬਾਰ ਦੀ ਹਾਏ ਮਾਰ ਮੁਕਾਏ ਪਿਆ ਮੌਤ ਅਬਾ ਸਦੀ ਖਾ ਗਈ ਬੈਠਾ ਸੁਣਨਾ ਵੈਣ ਹਮ ਸੀਰਾ ਦੇਈਆ ਗੈਰਤ ਜਿਗਾ ਰੁਕੋ ਖਾ ਗਈ ਮੇਰੇ ਵੀਰ ਦੀ ਨਹੁੰ ਅਲਾ ਲਾਨਤੁਲਾਹ ਅਲਾ ਕੌਮ ਜ਼ਾਲਮੀਨ ਵਸਲ